ਪੱਤੋ ਕੀ ਬਾਸਰ ਬਿਜਲੀ ਚੋ ਲੈਸਕੋ ਅਫਸਰਾਂ ਪੁਲਿਸ ਅਫਸਰਾਂ ਕੇ ਲਈ ਇੱਕ ਚੈਲੰਜ। ਪੱਤੋ ਕੀ ਨਵਾਹੀ ਗਾਉਂ ਬ੍ਰਿਜ ਮਹਾਲਮ ਕੇ ਬਿਜਲੀ ਚੋਰ ਵਾਪਡਾ ਮੁਲਾਜ਼ਮੀਨ ਕੇ ਲਈ ਦਰਦ ਸਰ ਬਣ ਗਏ। ਅਰਸਾ 5 ਸਾਲ ਸੇ ਬਿਜਲੀ ਚੋਰੀ ਕਰਨੇ ਵਾਲੇ ਬਾਸਰ ਅਫਰਾਦ ਮੁਕਦਮਾ ਦਰਜ ਹੋਣ ਕੇ ਬਾਵਜੂਦ ਬਿਜਲੀ ਚੋਰੀ ਸੇ ਬਾਜ਼ ਨਹੀਂ ਆ ਰਹੇ। ਲੈਸਕੋ ਰੂਰਲ ਪੱਤੋ ਕੀ SDO ਮੁਹੰਮਦ ਤਾਰਕ ਕੋ ਇਤਲਾਹ ਮਿਲੀ ਕੇ ਗਾਉਂ ਕੇ ਚੰਦ ਅਫਰਾਦ ਜੋ ਕੇ ਲੱਖ ਰੁਪਏ ਕੇ ਬਕਾਇਆ ਜਾਤ ਹੋਣੇ ਕੇ ਬਾਵਜੂਦ ਬਿਜਲੀ ਚੋਰੀ ਕਰਕੇ ਆਵਾਮ ਕਾ ਜੀਣਾ ਦੁੱਭਰ ਕਰ ਰਹੇ ਹੈ। ਬਾਸਰ ਬਿਜਲੀ ਚੋਰ ਗਾਉਂ ਮੇ ਵੀ ਬਦਮਾਸ਼ੀ ਕਰਤੇ ਹੈ ਔਰ ਚੰਦ ਸਾਲ ਕਬਲ ਬਦਮਾਸ਼ੀ ਕਰਨੇ ਔਰ ਆਵਾਮ ਕੋ ਲੁੱਟਨੇ ਜੈਸੇ ਵਾਕਿਆਤ ਕੀ ਵਜ੍ਹਾ ਸੇ ਮਹਿਕਮਾ ਪੁਲਿਸ ਸੇ ਟਰਮੀਨੇਟ ਹੋ ਚੁਕੇ ਹੈ। ਲੈਸਕੋ ਮਹਿਕਮਾ ਕੇ ਮੁਲਾਜ਼ਮੀਨ ਨੇ ਇਹਤਜਾਜ ਕੀਆ ਹੈ ਕਿ ਆਲਾ ਹੁਕਾਮ ਇਸ ਬਾਤ ਕਾ ਫੌਰੀ ਨੋਟਿਸ ਲੇਤੇ ਹੋਏ ਇਨ ਬਾਸਰ ਅਫਰਾਦ ਕੇ ਖਿਲਾਫ ਸਖਤ ਕਾਰਵਾਈ ਕਰੇ। ਕੈਮਰਾਮੈਨ ਟੀਮ ਕੇ ਸਾਥ ਅਬਦੁਲ ਰਸ਼ੀਦ ਮਿਓ, ਰਾਜ 24 ਨਿਊਜ਼, ਪੱਤੋ ਕੀ।